सो हेलो नमस्ते सत श्री अकाल गाइस, एक बार फिर से स्वागत है आप सब लोग का मेरे चैनल प्रो। मैं आ गया चक मैं आ गया। तो गाइस आज आप लोग देख रहे होंगे काफ़ी जगह अलग है क्योंकि मैंने यहाँ पे आज भंगड़ा फिटनेस शूट किया है। सो आप सब लोग को स्टेप्स देखने हैं और फॉलो करना है। स्टेप्स काफ़ी इजी हैं सब बिगनर्स के लिए और एडवांस लोगों के लिए। सो गाइस प्लीज़ और प्लीज़ मेक श्योर पूरा वीडियो देखिए और फिट रहिए। लेट्स गो। तेरा भी मन खिलिया आओ कर दूंगा सब्बे पूरियां नी तेरियां डिमांडां जेड़ियां मिन्नी कुपर ले दूंगा ओ विच बैठ के तुम्हारी गेड़ियां तैनूं मिन्नी कुपर ले दूंगा विच बैठ के तुम्हारी गेड़ियां नी ओ दसा शहर विच चलदा जो सीन है कुड़ी मुंडियां दे दिलां दी कमीन है। मैं हां पेंडू मेरे जੱਜਦਾ ਏ ਕੁੜਤਾ ਉਹ ਵੀ पेंडू ਅਤੇ ਸੂਟਾਂ ਦੀ ਸ਼ੌਕੀਨ ਹੈ। मसा लंघिया सी ਲੱਗਿਆ ਸੀ ਕੋਲ ਦੀ ਬਚਾ ਕੇ ਦਿਵੇ ਗਿਓ ਨੂੰ ਫੇਰ ਹੋ ਗਿਆ। ਐਸੀ ਅੱਖ ਮਾਰੀ ਜੱਟੀ ਨੇ ਟਿਕਾ ਕੇ ਜੱਟਾਂ ਦਾ ਮੁੰਡਾ ਢੇਰ ਹੋ ਗਿਆ। ਐਸੀ ਅੱਖ ਮਾਰੀ ਜੱਟੀ ਨੇ ਟਿਕਾ ਕੇ ਜੱਟਾਂ ਦਾ ਮੁੰਡਾ ਢੇਰ ਹੋ ਗਿਆ। ਉਹਦੀ ਗਲੀ ਵਿੱਚ ਨੇ ਤਲਾਈਆਂ ਗੇੜੀਆਂ ਕਹਿੰਦੀ ਤੇਰੀਆਂ ਮੈਂ ਤੇਰੀਆਂ ਮੈਂ ਤੇਰੀਆਂ ਮੇਰੇ ਹੱਕ ਵਿੱਚ ਜਦੋਂ ਸੀ ਉਹ ਬੋਲ ਪਈ ਹੀਰੋ ਹੰਡੇ ਦੀ ਲਿਆਤੀਆਂ ਸੀ ਨੇਰੀਆਂ। बरेक लगे ना जी हाँ। ਲੱਗੇ ਨਾ ਜੀ ਕੰਧ ਵਿੱਚ ਬੱਚਿਆ ਅੱਖਾਂ ਦੇ ਮੂਰੇ ਨੇਰ ਹੋ ਗਿਆ। ਐਸੀ ਅੱਖ ਮਾਰੀ ਜੱਟੀ ਨੇ ਟਿਕਾ ਕੇ ਜੱਟਾਂ ਦਾ ਮੁੰਡਾ ਢੇਰ ਹੋ ਗਿਆ। ਐਸੀ ਅੱਖ ਮਾਰੀ ਜੱਟੀ ਨੇ ਟਿਕਾ ਕੇ ਜੱਟਾਂ ਦਾ ਮੁੰਡਾ ਢੇਰ ਹੋ ਗਿਆ। ਜੱਟ 24 ਕੈਰਟ ਦਾ 24 ਕੈਰਟ ਦਾ ਜੱਟ 24 ਕੈਰਟ ਦਾ ਚਿੱਟੀਏ ਜੱਟ ਚ ਖੋਟ ਨਾ ਕੋਈ। ਜੱਟ 24 ਕੈਰਟ ਦਾ ਚਿੱਟੀਏ ਜੱਟ ਚ ਖੋਟ ਨਾ ਕੋਈ। ਜਿੱਥੇ ਮਰਜੀ ਪਰਖ ਲੈਣੀ ਚਿੱਟੀਏ ਜੱਟ ਚ ਖੋਟ ਨਾ ਕੋਈ। ਜੱਟ 24 ਕੈਰਟ ਦਾ ਚਿੱਟੀਏ ਜੱਟ ਚ ਖੋਟ ਨਾ ਕੋਈ। ਮੇਰੀ ਸੌਂਕਣ ਟਰਾਲਾ ਤੇਰਾ ਮੁੰਡਿਆ ਸੌਂਕਣ ਟਰਾਲਾ ਤੇਰਾ ਮੁੰਡਿਆ ਤੈਨੂੰ ਚੇਤੇ ਜੋ ਬੁਲਾਉਂਦਾ ਹੁਸਨਾ ਦੀ ਪਰੀ ਦੇ ਸੋਹਣਿਆ ਕਦਰ ਕਰੀ ਦੀ ਨਖਰੇ ਨਹੀਂ ਕਰੀ ਦੇ ਕੋਈ ਗੱਲ ਨਾ ਹੋਵੇ ਜੇ ਪਿਆਰ ਸੋਹਣਿਆ ਕਦਰ ਕਰੀ ਦੀ ਨਖਰੇ ਨਹੀਂ ਕਰੀ ਦੇ ਕਰਦਾ ਹੋਵੇ ਜੇ ਪਿਆਰ ਸੋਹਣਿਆ ਕਦਰ ਕਰੀ ਦੀ ਨਖਰੇ ਨਹੀਂ ਕਰੀ ਦੇ। ਸ਼ਿੰਗਾਰੀ ਬੱਲੀਏ ਚੈਰੀ ਰੰਗ ਦੀ ਫਰਾਰੀ ਬੱਲੀਏ ਉਹ ਲੈ ਕੇ ਵੰਡਰਲੈਂਡ ਜਾਊਂਗਾ ਜੱਟ ਖੋਲੀ ਬੈਠਾ ਬਾਰੀ ਬੱਲੀਏ। ਮੇਰੀ ਤੇਰਾ ਟੋਰਾ ਕੱਢੀ ਸੁਣਿਆ ਉਹ ਕਰ ਬੇਟਿਆਂ ਵਾ ਭੱਜੀ ਸੁਣਿਆ ਸਾਡੀ ਗਲੀ ਤੋਂ ਵੇ ਓਲੇ ਕਰਕੇ ਰੱਖ ਮੂੜ ਕੇ ਤੂੰ ਗੱਡੀ ਸੁਣਿਆ। ਵੀਰਾ ਨਿਖੜੀ ਮੈਂ ਵਾਂਗ ਪਹਿਲਾਂ ਤੋੜਦੀ ਹਾਈ ਹੀਲ ਵਿਸ਼ ਰੱਖੇ ਆਵੇ ਭੋਰਦੀ ਜਾਨ ਕੱਢ ਲਾ ਪਟੋਲਾ ਰਿਹਾ ਬਣ ਕੇ ਪੂਰੀ ਚਰਚਾ ਐਲੜੇ ਦੀ ਠੋਰਦੀ। तो डन विद टुडेज वर्कआउट। सो गाइस आप सब लोगों को और भी ऐसी अच्छी वीडियोस देखने के लिए मेरे चैनल को सब्सक्राइब करना पड़ेगा, इस वीडियो को लाइक करना पड़ेगा और नीचे कमेंट करके बताना पड़ेगा कि आप नेक्स्ट वीडियो में क्या देखना चाहते हैं। तो गाइस मिलते हैं नेक्स्ट वीडियो में, तब तक के लिए सत श्री अकाल।